काले इंजन में कितनी ताकत है और किस तरीके से काले इंजन से काम लिए जा सकते हैं। एक कारा ढाण वाली मशीन, पेंजा कपा वेलन वाली मशीन, ਚੱਕੀ ਹੈਗੀ ਹੈ ਉਹ ਵੀ ਐਸੇ ਤੇ ਚੱਲਦੀ ਹੈ ਜੀ। ਲੋਕਾਂ ਨੂੰ ਕਿਸ ਤਰ੍ਹਾਂ ਪਤਾ ਚੱਲਦਾ ਕਿ ਲੋਕਾਂ ਜੀ ਇਹਦੇ ਚਲਾਨ ਨਾਲ ਪਤਾ ਚੱਲ ਜਾਂਦਾ ਜੀ ਵੀ ਆ ਜੇ ਤੁਕ ਤੁਕ ਦੀ ਆਵਾਜ਼ ਆਉਂਦੀ ਹੈ ਨਾ। अस्सलाम वालेकुम नाज़रीन, आपका मेज़बान ज़ैन बाबू आपकी खिदमत में हाजिर है और आप देख रहे हो उर्दू पॉइंट। खूबसूरत कानों में रस घोलती आवाज़ टू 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 आपने अक्सर औकात अपने आबाई गाँव में जब आप जाते होंगे तो आपने सुनी होगी, लेकिन ये आवाज़ मैं जब बचपन में अपने वालिदैन के साथ गाँव जाता था तो मुझे ये ऐसा लगता था कि शायद किसी परिंदे की आवाज़ है, लेकिन ये किसी परिंदे की नहीं बल्कि एक कीमती काले इंजन की आवाज़ है। काले इंजन से क्या क्या काम लिए जाते हैं आइए देखते हैं इस वीडियो में। अस्सलामुअलैकुम। चाचा जी क्या हाल चाल है, ठीक ठाक हो? तबीयत से ठीक है, खैरियत है? चाचा जी काले इंजन का कारोबार आज भी उसी तरह चल रहा है जिस तरह पहले कभी चलता सी? हाँ जी उसी तरह चल रहा, लेकिन ये फिलहाल इस टाइम मिस्त्री नहीं मिल रहे, ना तो स्पेयर पार्ट मिलता जी या ना ही मिस्त्री मिलते हैं। कदी मशीन जे ये स्पेलर है जी, कदी स्पेलर तेल निकालने वाली चीज। तेल भी निकलता है तो? हाँ जी। खल भी तैयार होती है? हाँ जी खाली। अच्छा खल तैयार होती है, तेल तैयार होता है ਤੇ ਉਹਦੇ ਤੋਂ ਇਲਾਵਾ ਹੋਰ ਕਿਹੜੀਆਂ ਮਸ਼ੀਨਾਂ ਇਹਦੇ ਉੱਤੇ ਲੱਗੀਆਂ ਨੇ, ਮੈਨੂੰ ਥੋੜਾ ਵਿਜ਼ਿਟ ਕਰਵਾਓ। ਇਸ ਦੇ ਉੱਤੇ ਹੋਰ ਕੋਈ ਮਸ਼ੀਨ ਨਹੀਂ ਹੈਗੀ ਜੇ ਇੰਜਨ ਤੇ, ਬਾਕੀ ਉਹ ਚੱਕੀ ਹੈਗੀ ਹੈ। ਅੱਛਾ ਉਹ ਵੀ ਐਸੇ ਤੇ ਚੱਲਦੀ ਹੈ ਜੀ। ਅੱਛਾ ਇਸ ਸਾਈਡ ਤੇ ਚੱਕੀ ਹੈ। ਹਾਂਜੀ ਹੋਰ ਇਹ ਉਹ ਬਾਹਰਲੇ ਪਾਸੇ ਦੋ ਤਿੰਨ ਮਸ਼ੀਨਾਂ ਹੈਗੀਆਂ। ਅੱਛਾ ਇਹ ਕਾਰਾ, ਹਾਂ ਅੱਗੇ ਧਾਨ ਵਾਲੀ ਮਸ਼ੀਨ, ਹਾਂ ਉਸ ਤੋਂ ਅੱਗੇ ਪੈਂਜਾ, ਉਸ ਤੋਂ ਅੱਗੇ ਕਪਾਹ ਵੇਲਣ ਵਾਲੀ ਮਸ਼ੀਨ। ਇਹ ਟੂ ਦੀ ਆਵਾਜ਼ ਕਾਦੀ ਆਉਂਦੀ ਹੈ? ਇਸ ਇੰਜਨ ਦੀ ਆਉਂਦੀ ਹੈ ਨਾ ਜੀ, ਐਸੇ ਇੰਜਨ ਦੀ ਆਵਾਜ਼ ਆਉਂਦੀ ਹੈ। ਚਾਚੂ ਜੀ ਇੰਜਨ ਕਿੰਨੇ ਦਾ ਖਰੀਦਿਆ ਸੀ ਤੁਸੀਂ ਤੇ ਅੱਜ ਦੀ ਕਿੰਨੀ ਮਾਲੀਅਤ ਹੈ? ਭਾਈ ਜੀ ਉਸ ਟਾਈਮ ਜਿਸ ਟਾਈਮ ਖਰੀਦਿਆ ਸੀ ਉਦੋਂ ਖਰੀਦਿਆ ਸੀ 60,000 ਦਾ ਜੀ। ਅੱਜ ਦੀ ਕਿੰਨੀ ਮਾਲੀਅਤ ਹੈ? ਅੱਜ ਦੀ ਆ ਜੀ ਤਕਰੀਬਨ 3 ਲੱਖ ਰੁਪਏ। ਇਹਦੇ ਤੋਂ ਤੁਸੀਂ ਇੱਕ ਚੱਕੀ ਚਲਾ ਰਹੇ ਹੋ, हाँ जी दूसरा तेल कढ़ने वाली मशीन, खल बनाने वाली एट ए टाइम तीन यानी एक मशीन ही चलती है जी, सारियां इकट्ठियां नहीं चलती। सारियां इकट्ठियां नहीं चलती, नहीं इकट्ठे नहीं चलती। एट ए टाइम एक मशीन एट ए टाइम आरा ते रूं दा पेंजा इकट्ठा चलदा। हाँ जी वो दो छोटियां मशीनां चल सकदियां जी, नाल पट्ठे कुतरन वाला टोका। हाँ जी वो तो वैसे ही स्पेयर च हुंदा ना जी, ਉਹਦਾ ਤਾਂ ਕੋਈ ਨਹੀਂ ਹੈਗਾ। एक दिन दा किन्नी दिहाड़ी कमा लेंदे ਉਹਦੇ ਤੋਂ? ਇਸ ਤੇ ਜੀ ਕਦੀ ਵਿਹਲੇ ਵੀ ਰਹਿ ਜਾਂਦੇ, ਕਦੀ 2-3 ਹਜ਼ਾਰ ਰੁਪਏ ਵੀ ਬਣ ਜਾਂਦਾ ਜੀ। ਇਹਦੇ 'ਚ ਕਿਹੜਾ ਆਇਲ ਪੈਂਦਾ, ਇਹਨੂੰ ਕਾਲਾ ਇੰਜਨ ਕਿਉਂ ਕਿਹਾ ਜਾਂਦਾ? ਇਹ ਜੀ ਹੈ LDO ਕਾਲਾ ਤੇਲ। ਅੱਛਾ ਹਾਂ ਜੀ ਇਹ ਜਿਹੜਾ ਗੱਡੀਆਂ ਚੋਂ ਨਿਕਲਦਾ ਗੰਦਾ? ਗੱਡੀਆਂ ਚੋਂ ਗੰਦਾ ਨਿਕਲਦਾ, ਇਹ ਨਹੀਂ ਹੈਗਾ ਕਿ ਇਹਦਾ ਸਪੇਅਰ ਆਪਣਾ ਤੇਲ ਹੁੰਦਾ ਜੀ। 250 ਰੁਪਏ ਲੀਟਰ ਮਿਲਦਾ ਤੇ 1 ਲੀਟਰ 'ਚ ਇਹ ਕਿੰਨਾ ਕੰਮ ਕਰ ਦਿੰਦੀ ਹੈ, ਕਿੰਨੇ ਇਹ ਪੈਸੇ ਜੀ ਤੁਹਾਨੂੰ ਬਚਦੇ? ਘੰਟੇ ਦੇ ਵਿੱਚ ਕਮ 3-4 ਲੀਟਰ ਪੀਂਦਾ ਜੀ। ਤੇ ਘੰਟੇ 'ਚ ਕਿੰਨਾ ਕੁ ਕੰਮ ਕਰ ਲੈਂਦੇ ਹੋ? ਘੰਟੇ ਦੇ ਜੀ ਆਪਣੀ ਮਿਹਨਤ ਨਾਲ ਹੁੰਦਾ ਜੀ, ਕਦੇ 1000 ਵੀ ਬਣ ਜਾਂਦਾ, ਕਦੇ 2000 ਵੀ ਬਣ ਜਾਂਦਾ ਜੀ। ਇਹ ਪੇਂਜੇ ਦੇ ਉੱਤੇ ਮਤਲਬ ਇਹ ਵੀ ਇਹਦੇ ਤੇ ਚੱਲ ਰਹੀ ਹੈ? ਹਾਂਜੀ ਇਹ ਵੀ ਇਸੇ ਤੇ ਕਾਲੇ ਇੰਜਨ ਤੇ ਚੱਲ ਰਿਹਾ। ਇਹਦਾ ਸਪੇਅਰ ਪਾਰਟ ਹੁਣ ਮਿਲ ਜਾਂਦਾ ਆਸਾਨੀ ਨਾਲ? ਨਹੀਂ ਜੀ ਸਪੇਅਰ ਪਾਰਟ ਬੜੀ ਮੁਸ਼ਕਲ ਮਿਲਦਾ ਜੀ, ਅੱਜ ਕੱਲ ਜ਼ਿਆਦਾ ਦੂਸਰੀਆਂ ਮਸ਼ੀਨਾਂ ਆ ਗਈਆਂ ਨੇ, ਸਪੇਅਰ ਬਹੁਤ ਘੱਟ ਮਿਲਦਾ ਜੀ। ਦੂਸਰੀਆਂ ਮਸ਼ੀਨਾਂ ਆਉਣ ਨਾਲ ਕੋਈ ਫਰਕ ਪਿਆ ਤੁਹਾਡੇ ਕੰਮ? ਹਾਂਜੀ ਫਰਕ ਪਿਆ ਹੈਗਾ ਜੀ, ਉਹ ਪਲੇਟਾਂ ਆ ਗਈਆਂ ਨੇ ਨਾ ਜੀ, ਹਾਂ ਉਸ ਵਜ੍ਹਾ ਤੋਂ ਫਿਰ ਲੋਕ ਜ਼ਿਆਦਾ ਉਧਰ ਯਾਨੀ ਉਹ ਘੱਟ ਪੈਸੇ ਲੈਂਦੇ ਨੇ, ਹਾਂ ਕਿਉਂਕਿ ਉਹਨਾਂ ਨੂੰ ਫਰੀ ਖਾਤੇ ਜਦ ਵੀ ਅਸੀਂ ਇੱਥੇ 20-25 ਰੁਪਏ ਕਿਲੋ ਤੇ ਲੈਂਦੇ ਸੀ, ਉਹ ਹੁਣ 15 ਤੇ ਆ ਗਏ, 10 ਤੇ ਆ ਗਏ, ਯਾਨੀ ਅੱਧੋ ਅੱਧ ਤੇ ਰੇਟ ਤੇ ਆ ਗਏ। मतलब जिस तरह ਅੱਜ ਕੱਲ ਦੀ ਜਿਹੜੀ ਮਸ਼ੀਨਰੀ ਹੈ, हाँ जी 10 ਘੰਟੇ ਕੰਮ ਕਰਨ ਤੋਂ ਬਾਅਦ ਉਹਨਾਂ ਨੂੰ ਰੈਸਟ ਦੇਣਾ ਬਹੁਤ ਜ਼ਰੂਰੀ ਹੁੰਦਾ हाँ ਹੈ। जी ਅਗਰ ਨਾ ਕਰੋ ਤਾਂ ਮਸ਼ੀਨਰੀ ਦੀ ਲਾਈਫ ਘਟਣਾ हाँ ਸ਼ੁਰੂ ਹੋ जी ਜਾਂਦੀ ਹੈ। ਇਸ ਤਰ੍ਹਾਂ ਇਹਨੂੰ ਵੀ ਕੋਈ ਰੈਸਟ ਦਿੱਤੀ ਜਾਂਦੀ ਹੈ? ਰੈਸਟ ਇਹਦੀ ਕੋਈ ਨਹੀਂ ਹੈਗੀ ਜੀ, ਅਗਰ ਇਹਦਾ ਤੇਲ ਪਾਣੀ ਪਿੱਛੋਂ ਹੋਵੇ ਨਾ ਸਹੀ, ਹਾਂ ਫੇਰ ਨਹੀਂ ਬਾਅਦ ਭਾਵੇਂ 4 ਦਿਨ 5 ਦਿਨ ਚੱਲਦਾ ਰਹੇ, ਮਸਲਸਲ ਚੱਲਦਾ ਰਹੇਗਾ ਜੀ। ਲੋਕਾਂ ਨੂੰ ਕਿਸ ਤਰ੍ਹਾਂ ਪਤਾ ਚੱਲਦਾ ਕਿ ਲੋਕਾਂ ਜੀ ਇਹਦੇ ਚਲਾਨ ਨਾਲ ਪਤਾ ਚੱਲ ਜਾਂਦਾ ਜੀ, ਬਿਆ ਜੇ ਤੁਕ ਤੁਕ ਦੀ ਆਵਾਜ਼ ਆਉਂਦੀ ਹੈ ਨਾ, ਲੋਕਾਂ ਨੂੰ ਪਤਾ ਚੱਲ ਜਾਂਦਾ ਬਈ ਇੰਜਨ ਚੱਲ ਗਿਆ। ਇਹਦੀ ਆਵਾਜ਼ ਕਿੰਨੀ ਦੂਰ ਤੱਕ ਜਾਂਦੀ ਹੈ? ਇਹ ਤਕਰੀਬਨ ਹੈ 2-3 ਕਿਲੋਮੀਟਰ ਤੱਕ ਜਾਂਦੀ। 2-3 ਕਿਲੋਮੀਟਰ ਤੱਕ ਆਵਾਜ਼ ਹਾਂਜੀ ਜਾਂਦੀ। ਲੋਕ ਡਿਸਟਰਬ ਨਹੀਂ ਹੁੰਦੇ ਇਹਦੇ ਨਾਲ? ਨਹੀਂ ਜੀ ਇਹਦੇ ਨਾਲ ਨਹੀਂ ਹੁੰਦੀ। ਆਵਾਜ਼ ਜੈਸੇ ਸੁਣਦੇ ਨੇ ਨਾ ਬਈ ਹੁਣ ਆਵਾਜ਼ ਆ ਰਹੀ ਹੈ, ਫਿਰ ਉਹ ਲੋਕ ਆਉਂਦੇ ਨੇ ਬਈ ਹੁਣ ਚੱਲ ਗਈ ਮਸ਼ੀਨ। ਇਹ ਪਹਿਲੇ ਜੀ ਇਹ ਬੰਦੇ ਇੰਨੀ ਤਾਕਤ ਸੀ ਬਈ ਇਕੱਲਾ ਬੰਦਾ ਇਹਨੂੰ ਸਟਾਰਟ ਕਰ ਲੈਣ, ਹਾਂ ਤੇ ਹੁਣ ਤੇ 2-3 ਬੰਦੇ ਦੀ ਸਿਹਤਾਂ ਹੀ ਇਹ ਜੀ ਹੈਗੀਆਂ ਜੀ। ਅੱਜ ਕੱਲ 2-3 ਬੰਦੇ ਤੋਂ ਬਗੈਰ ਘਾਟੇ ਸਟਾਰਟ ਨਹੀਂ ਹੁੰਦਾ, ਇਹਨੂੰ ਸੇਮ ਫੀਟਰ ਤਰ੍ਹਾਂ ਕਿਹੜਾ ਦੇਣਾ ਪੈਂਦਾ? ਫੇਰਨਾ ਪੈਂਦਾ ਹੈਗਾ ਜੀ, ਫੇਰਨ ਜਿਸ ਤਰ੍ਹਾਂ ਟਰਪੈਨ ਦਾ ਫੀਟਰ ਹੁੰਦਾ। ਜਿੰਨਾ ਵੱਡਾ ਇੰਜਨ ਹੈ ਇਹਦੇ ਵਾਸਤੇ ਕਿੰਨਾ ਰਕਬਾ ਚਾਹੀਦਾ ਹੁੰਦਾ, ਕਿੰਨੀ ਜਗ੍ਹਾ ਚਾਹੀਦੀ ਹੁੰਦੀ ਹੈ ਲਗਾਉਣ ਵਾਸਤੇ?
ਇਹਦੇ ਲਗਾਉਣ ਵਾਸਤੇ ਤਾਂ ਵੈਸੇ ਜੇ ਅਗਰ ਆਰਾ ਉਰਾ ਨਾਲ ਹੋਵੇ ਤੇ ਫਿਰ ਤਾਂ ਜੀ ਜ਼ਿਆਦਾ ਜਗ੍ਹਾ ਚਾਹੀਦੀ ਹੈ। ਹਾਂ ਅਗਰ ਇਹ ਨਾ ਆਰਾ ਵਗੈਰਾ ਹੋਵੇ ਤੇ ਫਿਰ ਥੋੜੀ ਜਗ੍ਹਾ ਤੇ ਤਕਰੀਬਨ 8-10 5-7 ਮਰਲੇ ਹੋਣ ਤਾਂ ਵੀ ਚੱਲ ਜਾਂਦਾ। ਇਹਨੂੰ ਕਿੰਨੇ ਬੰਦੇ ਹੈਂਡਲ ਕਰਦੇ ਨੇ, ਤੁਸੀਂ ਇਕੱਲੇ ਕਰਦੇ ਹੋ ਜਾਂ ਨਹੀਂ ਜੀ, ਫਿਰ ਤਿੰਨ ਬੰਦੇ। 3 ਬੰਦੇ ਬਹੁਤ ਜ਼ਰੂਰੀ ਨੇ। 3 ਬੰਦੇ ਜ਼ਰੂਰੀ। ਅਗਰ 3 ਬੰਦੇ ਨਾ ਹੁੰਦੇ ਨਹੀਂ ਫਿਰ ਚੱਲਦਾ। ਨਹੀਂ, ਹਾਂ ਜੀ, ਫਿਰ ਨਹੀਂ ਹੁੰਦਾ। ਇਹ ਕਿਸੇ ਵੀ ਕਿਸਮ ਦਾ ਨਕਾਰਾ ਹੈ ਉਹ ਹਾਂਜੀ, ਫਿਰ। ਨਕਾਰਾ। ਤੇ ਉਹ 3 ਬੰਦਿਆਂ ਦੀ ਦਿਹਾੜੀ ਕੱਢਦਾ ਵੀ ਹੈ। ਹਾਂਜੀ ਹਾਂਜੀ, ਫਿਰ ਆਖਿਰ ਉਹਨਾਂ ਨੇ ਜਦੋਂ ਚਲਾਣਾ 3 ਬੰਦੇ ਦਿਹਾੜੀ ਤੇ ਕੱਢੇ ਗਿਆ ਨਾ ਜੀ।